दिक्कत यह है इधर सारे चैंबर ब्लॉक ने पानी की बहुत समस्या लोगों के घर पानी बढ़िया पै ठीक है ना असीवरेज का चैंबर ब्लॉक ठीक है गंदा पानी साड़ियाँ टूटियां दे विच जड़ियाँ पानी वाली टूटियां दे विच सीवरेज का पानी मिक्स हो के आ रहा असी 15 दिन तो घर दे विच पानी नहीं यूज कर रहे टूटियां का हाँ जी रिंग जाती है जी MLA साहब उन्होंने फोन किया रजिंद्रपाल और शीला चक नहीं मैं सवेरे 11 बजे तो लैके तुसी मेरे कभी दफ्तर तो आयो शाम के 6 बजे तक मैं दफ्तर होनी हाँ जिस दिन मेरी चंडीगढ़ कोई मीटिंग आ जा मेरी कोई लोकल बॉडी की मीटिंग आ जिमें अज सवेर की मीटिंग आ तो फिर मैं हल्के च नहीं अपनी कमेटी के नाल रजिंद्रपाल कौल सिन्हा MLA उन्होंने कॉल की हाँ जी की कहते जी चक्या नहीं जी फोन उन्होंने मेरे PA मेरे नाल आ और 2300 फोन डेली चुकते हैं ब्लेम लगाने अब जो मर्जी लुधियाना हलका दखनी दी लोक सीवरेज पानी घरां च वड़न ते काफी परेशान ने तस्वीरां च साफ दिखाई दे रहा कि लोक सीवरेज दे गंदे पानी चो लंघन दे लई मजबूर हो रहे ने इलाके दे लोकां च इस गल नूं लैके रोस है कि ना ही कोई कौंसलर उन्हां दी सुनवाई कर रहा है अते ना ही कोई विधायक दे वल्लों उन्हां दी गल सुनी जा रही है हां जी रिंग जांदी है जी MLA साहब उन्होंने फोन किया रजिंद्रपाल कौल सिन्हा चक नहीं रहे रजिंद्रपाल कौल सिन्हा MLA उन्होंने कॉल की हूँ हाँ जी की कहते जी वह चक्या नहीं जी फोन उन्होंने फोन नहीं चके एक बार दोबारा ला लो कई बार बिजी होंगे गुस्से नाल भरे पिते लोगों का कहना है कि उन्होंने बच्चों बुजुर्गों का उल्टिया के नाल बुरा हाल है घर चो पैर बाहर रखना औखा हो रहा तो प्रशासन इस मसले का कोई भी हल नहीं कढ रहा जसपाल सिंह मेरा ना दलजीत सिंह ਵੀਰੇ ਮੈਂ ਢਡਾਰੀ ਕਲਾਂ ਦਾ ਰਹਿਣ ਵਾਲਾ ਗੁਰੂ ਨਾਨਕ ਕਲੋਨੀ ਗਲੀ ਨੰਬਰ 1 ਵਾਰਡ ਨੰਬਰ 30 ਕੀ ਦਿੱਕਤ ਆ ਰਹੀ ਹੈ ਦਿੱਕਤ ਇਹ ਹੈ ਇੱਧਰ ਸਾਰੇ ਚੈਂਬਰ ਬਲਾਕ ਨੇ ਪਾਣੀ ਦੀ ਬਹੁਤ ਸਮੱਸਿਆ ਲੋਕਾਂ ਦੇ ਘਰਾਂ 'ਚ ਪਾਣੀ ਬੜਿਆ ਪਿਆ ਠੀਕ ਹੈ ਨਾ ਕਿਹੜਾ ਪਾਣੀ ਜੀ ਅਸੀਵਰੇਜ ਦਾ ਚੈਂਬਰ ਬਲਾਕ ਠੀਕ ਹੈ ਗੰਦਾ ਪਾਣੀ ਅੱਛਾ ਜੀ ਇਸ ਲਈ ਇਹਦਾ ਹੱਲ ਪ੍ਰੋਪਰ ਨਹੀਂ ਹੋ ਰਿਹਾ ਮਸ਼ੀਨ ਨਾਲ ਅਸੀਂ ਰਿਕੁਐਸਟ ਕਰਦੇ ਹਾਂ ਵੀ ਮਸ਼ੀਨ ਨਾਲ ਸਾਫ਼ ਕਰੋ ਉਹ ਪ੍ਰੋਪਰ ਸਹੀ ਨਹੀਂ ਹੁੰਦਾ ਥੋੜ੍ਹੀ ਕੁ ਦੇਰ ਹੁੰਦਾ ਇੱਕ ਦਿਨ ਹੁੰਦਾ ਦੂਜੇ ਦਿਨ ਫਿਰ ਉਹੀ ਪ੍ਰੋਬਲਮ ਆ ਜਾਂਦੀ ਨਾ ਤਾਂ ਲੋਕ ਨਿੰਗਲ ਵਾਲੇ ਵੀ ਪਰੇਸ਼ਾਨ ਨੇ ਅਤੇ ਲੇਕ ਜਿਹੜੇ ਇੱਥੇ ਰਹਿੰਦੇ ਆ ਉਹ ਤਾਂ ਹੈਗੇ ਹੀ ਹੈਗੇ ਨੇ ਘਰਾਂ ਦੇ ਮੱਛਰ ਆ ਬਿਮਾਰੀ ਫੈਲ ਰਹੀ ਆ ਕੋਈ ਸੁਣਵਾਈ ਨਹੀਂ ਹੈਗੀ ਆਪਾਂ ਤਾਂ ਤੁਹਾਡੇ ਤੁਸੀਂ ਆਏ ਕੌਂਸਲਰ ਕੌਣ ਆ ਸਰ ਤੁਹਾਡਾ ਕੌਂਸਲਰ ਸਤਪਾਲ ਜਸਪਾਲ ਸਿੰਘ ਗਿਆਸਪੁਰਾ ਠੀਕ ਹੈ ਜੀ ਵਿਧਾਇਕ ਕੌਣ ਨੇ ਔਰ ਰਜਿੰਦਰਪਾਲ ਕੌਰ ਸ਼ੀਨਾ ਜੀ ਤੁਹਾਡੀ ਸੁਣਵਾਈ ਹੁੰਦੀ ਹੈ ਇਹਨਾਂ ਕੋਲੇ ਜੀ ਦੇਖੋ ਆਪਾਂ ਤਾਂ ਇਹ ਕਹਿੰਦੇ ਆ ਵੀ ਸਾਡਾ ਹੱਲ ਹੋਣਾ ਚਾਹੀਦਾ ਤੁਸੀਂ ਆਏ ਹੋ ਹੁਣ ਤੁਸੀਂ ਵੱਧ ਚੜ ਕੇ ਸਾਡਾ ਸਾਥ ਦਿਓ ਵੀ ਇਹਦਾ ਹੱਲ ਹੋਵੇ ਨਹੀਂ ਤੁਸੀਂ ਵਿਧਾਇਕ ਨੂੰ ਫੋਨ ਕੀਤਾ ਉਦੋਂ ਮਿਲਣਗੇ ਨਹੀਂ ਸਾਰੇ ਗਏ ਆ ਉੱਥੇ ਸਾਡੇ ਮਹੱਲੇ ਦੇ ਵਿੱਚੋਂ ਲੇਡੀ ਸਾਰੀਆਂ ਇਕੱਠੀਆਂ ਹੋ ਕੇ ਗਈਆਂ ਸੀਗੀਆਂ ਠੀਕ ਆ ਜੀ ਉਹ ਆਉਂਦੇ ਨੇ ਉਸ ਟਾਈਮ ਮਾੜਾ ਜਿਹਾ ਕਾਰਵਾਈ ਕਰਕੇ ਚਲੇ ਜਾਂਦੇ ਨੇ ਪਰ ਪ੍ਰੋਪਰ ਹੱਲ ਨਹੀਂ ਹੁੰਦਾ ਕੀ ਕਰਦੇ ਹੋ ਮੰਗ ਇਹ ਆ ਪ੍ਰੋਪਰ ਹੱਲ ਇਹਦਾ ਹੋਵੇ ਦੇਖੋ ਇੰਨੇ ਗੰਦੇ ਪਾਣੀ 'ਚ ਤੁਸੀਂ ਵੀਡੀਓ ਸ਼ੂਟ ਕਰੋ ਇੰਨੇ ਗੰਦੇ ਪਾਣੀ 'ਚ ਕੌਣ ਰਹਿ ਸਕਦਾ ਦੱਸੋ ਇਹ ਤਾਂ ਸਮੱਸਿਆ ਦੇਖੋ ਮੈਂ ਤੁਹਾਨੂੰ ਦੱਸਦਾ ਸਾਡੀ ਇਹ ਮੰਗ ਹੁੰਦੀ ਆ ਵੀ ਜੇ ਮਸ਼ੀਨ ਨਾ ਸਾਫ਼ ਹੋ ਜਾਵੇ ਨਾ ਚੈਂਬਰ ਤਾਂ ਘੱਟੋ ਘੱਟ 6 ਮਹੀਨੇ ਨਿਕਲ ਜਾਂਦੇ ਆ ਪਰ ਚੈਂਬਰ ਨਾ ਕਰਦੇ ਨਹੀਂ ਉਹ ਡੰਡਾ ਮਾਰ ਕੇ ਚੱਲ ਜਾਂਦੇ ਨੇ ਉਹ ਫਿਰ 2 ਕੁ ਦਿਨ ਬਾਅਦ ਹੀ ਫਿਰ ਪ੍ਰੋਬਲਮ ਆ ਜਾਂਦੀ ਇੱਕ ਵਾਰ ਇੱਦਾਂ ਪਹਿਲਾਂ ਹੋਇਆ ਸੀ ਮਸ਼ੀਨ ਨਾ ਉਹਨਾਂ ਨੇ ਸਾਫ਼ ਕੀਤੇ ਸੀ ਦੇਖੋ ਮੈਨੂੰ ਤਾਂ ਦੇਖੋ ਸਾਡੀ ਸਿਰਫ ਪ੍ਰੋਬਲਮ ਇਹ ਆ ਜੀ ਸਾਡੇ ਗਲੀ ਦੇ ਵਿੱਚ ਗੰਦ ਆ ਇਹਨੂੰ ਸਾਫ਼ ਕੀਤਾ ਜਾਵੇ ਕੌਣ ਹੱਲ ਕਰਾਊਗਾ ਕੌਣ ਸਾਫ਼ ਕਰੂਗਾ ਦੇਖੋ ਮੈਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦਾ ਜਿਹਦੀ ਵੀ ਜ਼ਿੰਮੇਵਾਰੀ ਜਿਹਦੀ ਵੀ ਬਣਦੀ ਆ ਉਹ ਆ ਕੇ ਸਾਡਾ ਹੱਲ ਕਰੇ ਅੱਛਾ ਕਿੰਨੇ ਚਿਰ ਤੱਕ ਸਾਡੇ ਬੱਚੇ ਕੱਲ ਨੂੰ ਕੋਈ ਮਿਸਹੈਪਨਿੰਗ ਹੋ ਗਈ ਦੱਸੋ ਅਸੀਂ ਕਿੱਧਰ ਜਾਵਾਂਗੇ ਤੁਹਾਡੇ ਘਰ ਦੇ ਹਾਲਾਤ ਕੌਣ ਜ਼ਿੰਮੇਵਾਰ ਹੋਊਗਾ ਉਹਦਾ ਪਤਨੀ ਵੀ ਬਿਮਾਰ ਹੋ ਗਈ ਹੈ ਉਹ ਪਹਿਲਾਂ ਹੋਏ ਸੀਗੇ ਇੱਥੇ ਇਸ ਏਰੀਆ ਦੇ ਵਿੱਚ ਪੂਰੇ 'ਚ ਬੱਚਿਆਂ ਨੂੰ ਲੂਜ਼ ਮੋਸ਼ਨ ਦੀ ਸਿਆਣਿਆਂ ਨੂੰ ਪ੍ਰੋਬਲਮ ਆ ਰਹੀ ਆ ਉਲਟੀਆਂ ਦੀ ਡਾਇਰੀਆ ਫੈਲਣ ਦੀ ਇੱਥੇ ਤੱਕ ਨੌਬਤ ਆਈ ਪਈ ਅੱਛਾ ਕਿੰਨੇ ਚਿਰ ਤੋਂ ਸਮੱਸਿਆ ਇਹ ਸਾਡੇ ਤਾਂ ਹੈਗੇ ਲਾਸਟ ਆਹ ਜਿਹੜਾ ਹੁਣ ਪਾਣੀ ਹੈਗਾ ਲਾਈਵ ਇਹ ਘੱਟੋ ਘੱਟ ਨਹੀਂ ਤਾਂ ਸਾਨੂੰ ਹੋ ਗਿਆ ਮਹੀਨਾ ਹੋ ਗਿਆ
ਐਮ ਐਲ ਏ ਅਸੀਂ ਇਹ ਇਸੇ ਮਹੱਲੇ 'ਚ ਹੈਗੇ ਹਾਂ ਐਮ ਐਲ ਏ ਇਹਨਾਂ ਨੇ ਹੁਣੇ ਦੱਸਿਆ ਜਿਹੜਾ ਹਾਂਜੀ ਹਾਂਜੀ ਅਤੇ ਮੇਰੇ ਮਤਲਬ ਕਹਿਣ ਦਾ ਮੈਨੂੰ ਐਮ ਐਲ ਏ ਦੀ ਗੱਲ ਦਾ ਨਹੀਂ ਮਤਲਬ ਮੈਨੂੰ ਆਪਣੇ ਘਰ ਤੱਕ ਆਪਣੀ ਗਲੀ ਮੁਹੱਲਾ ਮੇਰੇ ਗਲੀ ਮੁਹੱਲੇ ਦੇ ਵਿੱਚ ਜਿਹੜੇ ਲੋਕ ਨੇ ਮੈਨੂੰ ਉਹਨਾਂ ਦੀ ਸਮੱਸਿਆ ਨਾਲ ਮਤਲਬ ਪ੍ਰੋਬਲਮ ਜਿਹੜੀ ਉਹਨਾਂ ਦੀ ਉਹਦਾ ਮਤਲਬ ਹੈ ਮੇਰੀ ਪ੍ਰੋਬਲਮ ਇਹ ਹੈ ਕਿ ਮੇਰੀ ਗਲੀ ਦੇ ਵਿੱਚ ਸਾਰੀ ਗਲੀ ਦੇ ਵਿੱਚ ਪਾਣੀ ਖੜ੍ਹਾ ਹੋਇਆ ਜਿੰਨੇ ਚੈਂਬਰ ਨੇ ਨਾਲੀਆਂ ਦੇ ਵਿੱਚ ਗਲੀਆਂ ਦੇ ਵਿੱਚ ਥੜੀਆਂ ਦੇ ਅੱਗੇ ਪਾਣੀ ਹੀ ਪਾਣੀ ਹੈ ਔਰ ਉੱਥੋਂ ਲੰਘਣਾ ਵੀ ਇੰਨਾ ਔਖਾ ਹੈ ਕਿ ਤੁਹਾਨੂੰ ਨੱਕ ਬੰਦ ਕਰਕੇ ਲੰਘਣਾ ਪਏਗਾ ਖੋਲ੍ਹ ਕੇ ਤਾਂ ਲੰਘ ਵੀ ਨਹੀਂ ਸਕਦੇ ਤੁਸੀਂ ਔਰ ਦੂਸਰਾ ਸਾਡੀਆਂ ਟੂਟੀਆਂ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਟੂਟੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਅਸੀਂ 15 ਦਿਨਾਂ ਤੋਂ ਘਰ ਦੇ ਵਿੱਚ ਪਾਣੀ ਨਹੀਂ ਯੂਜ਼ ਕਰ ਰਹੇ ਟੂਟੀਆਂ ਦਾ ਅਸੀਂ ਕਿਸੇ ਵੀ ਕੋਈ ਸੀ ਦੂਸਰਾ ਜਿਹੜਾ ਸਮਰਸੀਬਲ ਪੰਪ ਜਿਹਦੇ ਵੀ ਲੱਗਿਆ ਹੋਇਆ ਅਸੀਂ ਉੱਥੋਂ ਬਾਲਟੀਆਂ ਭਰ ਭਰ ਕੇ ਪਾਣੀ ਲੈ ਕੇ ਗੁਜ਼ਾਰਾ ਕਰਦੇ ਹਾਂਜੀ ਸੰਬੰਧੀ ਹੁਣ ਮਹੱਲੇ ਦੇ ਵਿੱਚ ਗੱਲਬਾਤ ਇਹੀ ਹੈ ਕਿ ਨਹੀਂ ਅਸੀਂ ਮੈਂ ਆਪ ਦੱਸਾਂ ਅਤੇ ਸਹੀ ਦੱਸਾਂ ਮੈਂ ਨਹੀਂ ਜਾ ਸਕਿਆ ਇਸ ਕਰਕੇ ਇਹ ਸਾਡੀ ਗਲੀ ਮੁਹੱਲੇ ਦੇ ਕਈ ਵਾਰੀ ਜਾ ਚੁੱਕੇ ਨੇ ਮਸ਼ੀਨਾਂ ਵੀ ਆਈਆਂ ਸੀਵਰੇਜ ਸਾਫ਼ ਕਰਨ ਵਾਲੀਆਂ ਉਹ ਥੋੜ੍ਹਾ ਜਿਹਾ ਕਰਕੇ ਚਲੇ ਜਾਂਦੇ ਨੇ ਪ੍ਰੋਪਰ ਜਿਹੜਾ ਹੱਲ ਹੁੰਦਾ ਨਾ ਉਹ ਨਹੀਂ ਹੋ ਰਿਹਾ ਵੀ ਇਹ ਵਾਰ ਵਾਰ ਜਿਹੜਾ ਪਾਣੀ ਮਿਕਸ ਹੋ ਰਿਹਾ ਹਰ ਬਰਸਾਤ ਦੇ ਵਿੱਚ ਜਦੋਂ ਬਰਸਾਤ ਹੁੰਦੀ ਹੈ ਉਦੋਂ ਉਹ ਪਾਣੀ ਓਵਰਫਲੋ ਹੁੰਦਾ ਔਰ ਪਾਣੀ ਲੀਕੇਜ ਥੱਲੇ ਹੁੰਦੀ ਹੈ ਟੂਟੀਆਂ ਦੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੁੰਦਾ ਜਿਹਦੇ ਨਾਲ ਕਿ ਸਾਡੇ ਬੱਚੇ ਬਿਮਾਰ ਹੁੰਦੇ ਆ ਲੈਟਰਿੰਗ ਬਾਥਰੂਮ ਉਲਟੀਆਂ ਇਹ ਚੀਜ਼ਾਂ ਸਾਨੂੰ ਹੁੰਦੀਆਂ ਨੇ ਆ ਮੇਰੇ ਇੱਕ ਭਾਈ ਸਾਹਿਬ ਨੇ ਇੱਥੇ ਉਹਨਾਂ ਦਾ ਬੇਟਾ ਓਏ ਟੈਣੀ ਹੋ ਰਿਹਾ ਸੀਗੀ ਜਿਹਦੇ ਕਰਕੇ ਇਹ ਪਰੇਸ਼ਾਨ ਇਹਨਾਂ ਦੇ ਘਰ ਦੇ ਵਿੱਚ ਪਾਣੀ ਦੀ ਇੰਨੀ ਪ੍ਰੋਬਲਮ ਹੈ ਨਾ ਇਹ ਹੁਣ ਕਿੱਧਰ ਜਾਣ ਇਹ ਕੰਮ 'ਤੇ ਚਲੇ ਜਾਂਦੇ ਇਹਨਾਂ ਦੀ ਇੱਕ ਵਾਈਫ ਜਿਹੜੀ ਹੈ ਉਹ ਹੁਣ ਬੱਚਿਆਂ ਨੂੰ ਦੇਖੇਗੀ ਜਾਂ ਕਿ ਉਹ ਬਾਲਟੀਆਂ ਭਰੇਗੀ ਪਾਣੀ ਦੀਆਂ ਉਹਦੇ ਕਰਕੇ ਨਾ ਇਹ ਸਾਡੇ ਗਲੀ ਦੇ ਜਿਹੜਾ ਮਸਲਾ ਹੈਗਾ ਸਾਡਾ ਹੱਲ ਨਹੀਂ ਹੋ ਰਿਹਾ ਠੀਕ ਹੈ ਆਉਂਦੇ ਨੇ ਫਾਰਮੂਲਾ 44 ਜਿਵੇਂ ਆਏ ਹਾਂ ਉਹ ਦਿਖਾ ਦਿੱਤਾ ਜੀ ਅਸੀਂ ਸਫਾਈ ਕਰਦੇ ਪਏ ਹਾਂ ਮਸ਼ੀਨ ਆ ਗਈ ਅਸੀਂ ਸਫਾਈ ਕਰਦੇ ਪਏ ਹਾਂ ਉਹ ਦਿਖਾ ਦਿੱਤਾ ਹੋਈ ਨਹੀਂ ਹੋਈ ਚਲੇ ਗਏ ਜਦੋਂ ਮਸ਼ੀਨ ਆਈ ਆ ਉਹਨਾਂ ਨੇ 5 ਮਿੰਟ ਨਹੀਂ ਚਲਾਈ ਜਿਹੜੀ ਫੋਟੋਆਂ ਖਿੱਚੀਆਂ ਮਸ਼ੀਨ ਲੈ ਕੇ ਕਹਿੰਦੇ ਜੀ ਪਿੱਛੋਂ ਫੋਨ ਆ ਰਿਹਾ ਵਾ ਅਤੇ ਉਹ ਜ਼ਰੂਰੀ ਆ ਕਹਿੰਦੇ ਉਹ ਅੱਜ ਗਿਆ ਨੂੰ ਮਹੀਨਾ ਹੋ ਗਿਆ ਜੀ ਉਹਨਾਂ ਨੂੰ ਉਹ ਮਸ਼ੀਨ ਹੀ ਨਹੀਂ ਮੁੜ ਕੇ ਆਈ ਉੱਥੋਂ ਹੁਣ ਤੁਸੀਂ ਦੱਸੋ ਜੀ ਕਿਵੇਂ ਕਰੀਏ ਸਾਰੇ ਬੰਦੇ ਬਿਮਾਰ ਪਾਣੀ ਕਨੀ ਔਖੇ ਇੱਕ ਦੋ ਸਮਰਸੀਬਲ ਦੇ ਪਾਣੀ ਭਰਨ ਜਾਂਦੇ ਆ ਅਗਲਾ ਚਲਾਉਣ ਦਿੰਦਾ ਕਈ ਵਾਰੀ ਨਹੀਂ ਚਲਾਉਣ ਦਿੰਦਾ ਸਾਨੂੰ ਸਮਰਸੀਬਲ ਤੋਂ ਕਈ ਵਾਰੀ ਪਾਣੀ ਮਿਲਦਾ ਕਈ ਵਾਰੀ ਨਹੀਂ ਮਿਲਦਾ ਸਾਨੂੰ ਐਮ ਐਲ ਏ ਸਾਹਿਬ ਕੋਲ ਜਾਂਦੇ ਹੋ ਹੈਂਜੀ ਐਮ ਐਲ ਏ ਸਾਹਿਬ ਕੋਲ ਇਹ ਬੀਬੀਆਂ ਗਈਆਂ ਨੇ ਜੀ ਕਿਹਦੇ ਕੋਲ ਐਮ ਐਲ ਏ ਕੋਲ ਵੀ ਉੱਥੇ ਜਾ ਕੇ ਕਿਹਾ ਹੁਣ ਫੋਨ ਵੀ ਕੀਤੇ ਨੇ ਉਹਨਾਂ ਨੇ ਫੋਨ ਚੱਕਿਆ ਨਹੀਂ ਠੀਕ ਹੈ ਹਰ ਵਾਰ ਇੱਦਾਂ ਹੀ ਹੁੰਦਾ ਵਾ ਤਕਰੀਬਨ ਇੱਦਾਂ ਹੁੰਦਾ ਨਹੀਂ ਜ਼ਿਆਦਾ ਅਸੀਂ ਜਸਪਾਲ ਕੋਲ ਗਏ ਹਾਂ ਜ਼ਿਆਦਾ ਜਸਪਾਲ ਕੋਲ ਗਏ ਕਾਂਗਰਸ ਕੋਲ ਹਾਂ ਕੌਂਸਲਰ ਕੋਲ ਠੀਕ ਹੈ ਅਤੇ ਉਹ ਕੀ ਕਹਿੰਦਾ ਵਾ ਹਾਂਜੀ ਉਹ ਜਾਂਦੇ ਹਾਂ ਉਹ ਬਸ ਕਹਿੰਦਾ ਜੀ ਬਸ ਆ ਰਹੇ ਹਾਂ ਅਸੀਂ ਜਾ ਰਹੇ ਹਾਂ ਬਸ ਇੱਦਾਂ ਹੀ ਕਹੀ ਜਾਂਦੇ ਹਾਂਜੀ ਹਾਂਜੀ ਸਾਡੇ ਮੂਹਰੇ ਪਾਣੀ ਬਹੁਤ ਹਰ ਵਕਤ ਹੀ ਭਰਿਆ ਰਹਿੰਦਾ ਵਾ ਕਿਹੜਾ ਇਲਾਕਾ ਵਾ ਸਾਡਾ ਤੁਹਾਡੇ ਐਮ ਐਲ ਏ ਸਾਹਿਬ ਦਾ ਕੀ ਨਾਮ ਹੈ ਸਾਡਾ ਗੁਰੂ ਨਾਨਕ ਕਲੋਨੀ ਆ ਚਾਚੇ ਫਰਨੀਚਰ ਦੀ ਸਾਹਮਣੇ ਵਾਲੀ ਗਲੀ ਆ ਅੱਛਾ ਜੀ ਤੇ ਅਸੀਂ ਬਹੁਤ ਵਾਰੀ ਕੰਪਲੇਂਟ ਲਿਖਾਈ ਆ ਕਿਨੂੰ ਜਸਪਾਲ ਦੇ ਕੌਂਸਲਰ ਦੇ ਦਫ਼ਤਰ ਵਿੱਚ ਅੱਛਾ ਜੀ ਤੇ ਉਹ ਕਹਿੰਦੇ ਅਸੀਂ ਹੁਣੇ ਭੇਜਦੇ ਹਾਂ ਫਿਰ ਅਸੀਂ ਨਹੀਂ ਸੁਣਾਈ ਹੋਈ ਅਸੀਂ ਗੱਡੀਆਂ ਭਰ ਕੇ 2 ਟੈਂਪੂ ਗਏ ਆ ਫਿਰ ਸਾਡੀ ਜਸਪਾਲ ਨੇ ਗੱਲ ਤਾਂ ਸੁਣੀ ਆ ਜਸਪਾਲ ਕੌਂਸਲਰ ਉਹਨੇ ਗੱਲ ਸੁਣੀ ਸੀ ਲੇਕਿਨ ਜਿਹੜੇ ਆਉਂਦੇ ਆ ਸਫਾਈ ਵਾਲੇ ਉਹ ਇੱਧਰ ਉੱਧਰ ਮਸ਼ੀਨਾਂ ਘੁਮਾ ਕੇ ਤੁਰਦੇ ਲੱਗਦੇ ਆ ਕੰਮ ਨਹੀਂ ਕਰਕੇ ਰਾਜੀ ਉਹ ਕੰਮ ਨਹੀਂ ਕਰਦੇ ਢੱਕਣ ਸਾਰੇ ਮਾਰ ਮਾਰ ਸਭਲਾ ਤੋੜ ਜਾਂਦੇ ਆ ਨਾ ਉਹ ਸਫਾਈ ਚੱਜ ਨਾ ਕਰਦੇ ਨਾ ਅਗਰ ਕੂੜਾ ਚੱਕਦੇ ਆ ਢੱਕਣ ਕੌਣ ਲਾਊਗਾ ਸਾਡੇ ਤਾਂ ਤਕਰੀਬਨ ਹਰ ਰੋਜ਼ 6 ਮਹੀਨੇ ਬਣੇ ਸਾਡੇ ਕੋਈ ਕੁਛ ਨਹੀਂ ਹਾਂਜੀ ਬਿਮਾਰੀ ਪੂਰੀ ਆ ਸਾਰੇ ਬੁਰਾ ਹਾਲ ਆ ਸਾਡਾ ਰਾਮਾਚੇਰੀ 'ਚ ਮੈਂ ਉਹਨਾਂ ਨੂੰ ਦੱਸ ਗਏ ਜਸਵਾਲ ਨੇ ਮੈਂ ਕਿਹਾ ਰਾਮਾਚੇਰੀ 'ਚ ਮੇਰੀਆਂ ਬਹੂਆਂ ਦਾਖਲ ਸੀਗੀਆਂ ਕਿੰਨੇ ਆਪ ਸਾਡੇ ਸਰਦਾਰ ਜੀ ਬਿਮਾਰ ਨੇ ਪਰ ਜਦੋਂ ਭਰ ਜਾਂਦੇ ਨੇ ਸੀਵਰੇਜ ਵੀ ਉਹ ਵੀ ਨਹੀਂ ਚੱਕਦਾ ਕੋਈ ਆ ਕੇ ਅਸੀਂ ਖੁਦ ਚੱਕਿਆ ਕੱਲ
मेरा नाम सर गुरप्रीत सिंह जी। केड़ा इलाका है, किस इलाके दे वासी है? सर यही इलाका जी, गुरु नानक कॉलोनी जी। ठीक है जी, थोड़े एमएलए कौन है? सर उही रजिंद्रपाल कौर सीना जी ने। अच्छा जी, ते की दिक्कत है थोड़े इलाके? सर दिक्कत यही गंदे पानी की दिक्कत है जी, साढ़े तो घर के अगे बिल्कुल नदी चलती पई है जी, गंदे पानी की है, बिल्कुल नाल की गली है, तुम चाहे आके देख भी सकते हो जी। तो जो पीने वाला पानी है वो बिल्कुल काले रंग का आ रहा जी, सीवरेज वाला पानी जी। तो मेरा बेटा बीमार हो गया जी, चार दिन हॉस्पिटल लिया जी, वह कल उन्होंने हॉस्पिटल तो छुट्टी दवाई है जी। इतने प्रॉब्लम करके पहला छोटा बेटा बीमार रहा, फिर बड़ा बेटा बीमार रहा जी, बड़ी देर दी है समस्या जी, पर कोई हल नहीं होंगे जी। एमएलए साहब नूं मिले? नहीं सर, मैं मिलया नहीं एमएलए साहब नूं, लेकिन जिहड़े जसपाल जी दे ऑफिस उन्होंने जिहड़े अगे ने उन्होंने बहुत बारी फोन किया जी, कल भी मैं फोन किया सी, लेकिन कोई हल नहीं होंगे सर, कोई सुनवाई नहीं होंगी सर, कोई पक्का हल नहीं होंगे साडा, तुसीं चाहे आके देख सकते हैं, बिल्कुल साढ़े घर दे अगे बीमार हो रहे बच्चे। सर मेरा खुद बेटा कल मैं डिस्चार्ज करवा के लिया उन्होंने हॉस्पिटल तो, आह बड़ा बेटा मेरा, इन्हू मैं खुद कल हॉस्पिटल तो लैके आया, पहला आह बीमार से दीप हॉस्पिटल दाखिल थी मॉडल टाउन, फिर आह बीमार से कल इन्हू करवा के लिया छुट्टी। बुरे हाल है, बहुत बुरा हाल है सर, जे बारिश दिन चलते हो और बारिश होगी तो फिर बहुत बुरा हाल है सर, घर च पानी आने का डर है। उधर इस मामले च विधायक रजिंद्रपाल कौर शीना ने कहा कि पिछले डेढ़ महीने तो सफाई कर्मचारी हड़ताल ते नहीं, जिस कारण ये समस्या आ रही है, पर जल्द ही लोगों दी मुश्किलां सुनिया जाणगियां। प्रोजेक्ट कराऊगा जी। ਤੁਹਾਡੇ ਹਲਕੇ ਵਿੱਚ ਲੋਕ ਬੜਾ ਵਿਰੋਧ ਕਰ ਰਹੇ ਨੇ ਤੁਹਾਡਾ, ਔਰ ਆਏ ਦਿਨ ਕਹਿੰਦੇ ਨੇ ਗੰਦਗੀ ਦਾ ਢੇਰ ਲੱਗਿਆ ਹੋਇਆ ਵਾ, ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ। ਦੇਖੋ ਜਿਹੜੇ ਸਫਾਈ ਇਹ ਨਹੀਂ ਕਹਿ ਸਕਦੇ, ਜਿਹੜੇ ਸਫਾਈ ਸੇਵਕ ਆ ਉਹਨਾਂ ਦੀ ਕਿੰਨੇ ਦਿਨਾਂ ਤੋਂ ਸਟ੍ਰਾਈਕ ਚੱਲਦੀ ਆ, ਉੱਥੇ ਸੁਪਰ ਸੈਕਸ਼ਨ ਮਸ਼ੀਨਾਂ ਇਸ ਤੋਂ ਪਹਿਲਾਂ ਲੱਗੀਆਂ ਰਹੀਆਂ ਵਾ, ਏਰੀਏ ਦੀ ਸੁਪਰ ਸੈਕਸ਼ਨ ਮਸ਼ੀਨਾਂ ਨਾਲ ਸਫਾਈ ਹੋਈ ਆ, ਔਰ ਜਿਹੜਾ ਹੁਣ ਅੱਜ ਤੋਂ ਬਾਅਦ ਜਦੋਂ ਸਟ੍ਰਾਈਕ ਖਤਮ ਹੋ ਗਈ ਆ, ਜਿਹੜੇ ਆਪਣੇ ਸਾਰੇ ਸੀਵਰਮੈਨ ਆ ਆਪਣੇ ਕੰਮ 'ਤੇ ਹੋਣਗੇ, ਉਹ ਖਤਮ ਹੋ ਜਾਏਗਾ। ਮੈਨੂੰ ਤੁਸੀਂ ਇਹ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦੀ ਹਾਂ ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ, ਮੈਂ ਸਵੇਰੇ 11 ਵਜੇ ਤੋਂ ਲੈ ਕੇ ਤੁਸੀਂ ਮੇਰੇ ਕਦੀ ਦਫ਼ਤਰ ਤਾਂ ਆਇਓ, ਸ਼ਾਮ ਦੇ 6 ਵਜੇ ਤੱਕ ਮੈਂ ਦਫ਼ਤਰ ਹੁੰਦੀ ਹਾਂ, ਜਿਸ ਦਿਨ ਮੇਰੀ ਚੰਡੀਗੜ੍ਹ ਕੋਈ ਮੀਟਿੰਗ ਆ ਜਾਂ ਮੇਰੀ ਕੋਈ ਲੋਕਲ ਬਾਡੀ ਦੀ ਮੀਟਿੰਗ ਆ, ਜਿਵੇਂ ਅੱਜ ਸਵੇਰ ਦੀ ਮੀਟਿੰਗ ਆ, ਤਾਂ ਫਿਰ ਮੈਂ ਹਲਕੇ 'ਚ ਨਹੀਂ ਆਪਣੀ ਕਮੇਟੀ ਦੇ ਨਾਲ ਮੇਰੇ ਪੀਏ ਨਾਲ ਆ, ਔਰ ਇਹ 2300 ਫੋਨ ਡੇਲੀ ਚੁੱਕਦੇ ਨੇ ਬਲੇਮ ਲਗਾਉਣ ਨੂੰ, ਜੋ ਮਰਜ਼ੀ ਲਗਾ। ਲੋਕਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਮਸਲੇ ਦਾ ਹੱਲ ਨਹੀਂ ਕੱਢਿਆ ਜਾ ਰਿਹਾ। ਉਧਰ ਵਿਧਾਇਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਫਿਲਹਾਲ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਦੋਂ ਤੱਕ ਹੱਲ ਕੀਤਾ ਜਾਂਦਾ ਹੈ, ਇਸ 'ਤੇ ਲਗਾਤਾਰ ਨਜ਼ਰ ਬਣੀ ਰਹੇਗੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, ਪੰਜਾਬੀ ਲੋਕ ਚੈਨਲ।